आ जाओ कुदरत रंग के नाल नाल रशिया के जिहड़े लोग ने वो भी इन्ना प्यार करते हैं मतलब हर एक चीज़ में देखो पार्क कितना मेनटेन किया हो हर एक तरह की सफाई ये लोगों ने रखी हुई है सानू मतलब चार या पांच दिन हो गया अपन हो गया साढ़े तुम शूज़ देखोगे तो एक भी दाना शूज़ के उपर नहीं साढ़े भी पिया मिट्टी कितने भी डस्ट नहीं है बिल्कुल भी सही गल नीट एंड क्लीन है बिल्कुल मतलब ये लोग कुदरत प्यार करते हैं सफाई रखते नहीं बिल्कुल मतलब एक भी स्कूटर मोटरसाइकिल या कोई आटो बिल्कुल नहीं है इतने सिर्फ बसेज और कार्स ने इन्नी ट्रैफिक होने के बावजूद तुम देखो भी बिल्कुल पोल्यूशन नहीं है सही गल आपां भी इस गल का ध्यान रखना चाहिए इंडिया च हाँ बिल्कुल ये पब्लिक है जी खास करके वो भी उन्ना ही ध्यान रखती है जिन्ना के गवर्नमेंट ध्यान रखती है अपने लोग कहते हैं सरकार इदा नहीं करती ओदा नहीं करती बट अपना भी रोल उन्ना ही होंगे इस प्रकृति को सामभने जिन्ना के सरकार का ज आम लोगों का इस करके प्लीज अवेयर थैंक यू छोटी छोटी बिल्डिंगा बनाई हुई हैं इतने तो पता नहीं कुछ ना कुछ तो हिस्टरी होगी इन्हों की तो इधर आ एक बिल्डिंग बनी हुई है किसी चीज़ की कॉपी होगी इन्हों की रशिया की आ इधर बनी हुई एक कॉपी उधर बुत बने हुए इधर बुत बनया हुआ जाने कि कोई ना कोई कॉन्सैप्ट होगा इन्हों का कोई ना कोई कॉन्सैप्ट पक्का होगा थिएटर लभ चुके ते भाई आप आपे इतने देखनी है चल मेरा पुत्र टू हाँ सारे रशियन असी अपनी पंजाबी फिल्म दिखाई है चल मेरा पुत्र टू पीटर्सबर्ग का नीलम सिनेमा इतने रशियन भाषा च फिल्म लगी हुई है जिम्मे चंडीगढ़ अपने नीलम फेमस है इतने भाई पीटर्सबर्ग च फेमस है ना सानू ना सची नहीं समझ आ रहा भी की है ट्रेन ट्रेन देखो कि पुरानी है बहुत पुरानी ट्रेन है जा रही है बस थैंक यू सो मच ਤੁਸੀਂ ਸਾਡਾ ਰਸ਼ੀਆ ਦੇ ਵਿੱਚ ਕੰਮ ਸਾਰਿਆ ਤੇ ਆ ਸਕਰੀਨ ਕੱਢੀ ਆ ਜੀ ਇਹ ਖਰਾਬ ਹੋ ਗਈ ਐਨੀਥਿੰਗ ਵਾਂਟ ਟੂ ਸੇ ਟੂ ਇੰਡੀਆ ਦਿਸ ਇਜ਼ YouTube ਮੈਨ YouTube ਹੈ ਐਨੀਵਨ ਥੈਂਕ ਯੂ ਸੋ ਮਚ ਕਰਨ ਤੋਂ ਬਾਅਦ ਉਹਨੇ ਸਕਰੀਨ ਤਾਂ ਪਾਤੀ ਤੇ ਅਸੀਂ ਟੈਕਸੀ ਬੁੱਕ ਕਰਨੀ ਹੈ ਤੇ ਹਾਂ ਸਭ ਤੋਂ ਜ਼ਰੂਰੀ ਗੱਲ ਜੇ ਇੱਥੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਉਹਦੇ ਫੋਨ 'ਚ ਇੱਕ ਤਾਂ ਇੰਟਰਨੈਟ ਜ਼ਰੂਰੀ ਆ ਦੂਜਾ ਐਪਲੀਕੇਸ਼ਨ ਚਾਹੀਦੀ ਹੈ ਜ਼ੈਂਡੈਕਸ ਐਪਲੀਕੇਸ਼ਨ ਡਾਊਨਲੋਡ ਕਰੋ ਤੇ ਆਨਲਾਈਨ ਟੈਕਸੀ ਆਰਡਰ ਕਰ ਦਿਓ ਤੁਸੀਂ ਉਹਦੇ ਤੋਂ ਬਿਨਾਂ ਨਹੀਂ ਗੱਡੀ ਚੱਲਦੀ ਹੈਗੀ ਧੰਨਵਾਦ ਇੰਗਲਿਸ਼ ਤਾਂ ਮਤਲਬ ਕਿ 1% ਲੋਕ ਬੋਲਦੇ ਇੱਥੇ ਇੰਗਲਿਸ਼ ਅਤੇ ਨਾਲ ਨਾਲ ਤੁਹਾਨੂੰ ਟਰਾਂਸਲੇਟਰ ਹੋਣਾ ਬਹੁਤ ਜ਼ਰੂਰੀ ਹੈ ਗੂਗਲ ਟਰਾਂਸਲੇਟ ਡਾਊਨਲੋਡ ਕਰਕੇ ਲੈ ਕੇ ਆਓ ਜੋ ਕੁਛ ਤੁਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹੋ ਆਪਣਾ ਇੰਗਲਿਸ਼ 'ਚ ਜਾਂ ਹਿੰਦੀ 'ਚ ਜਾਂ ਪੰਜਾਬੀ 'ਚ ਬੋਲ ਕੇ ਦੱਸੋ ਅਤੇ ਉਹ ਟਰਾਂਸਲੇਟ ਕਰਕੇ ਦੱਸ ਦਿੰਦਾ ਇਹਨਾਂ ਨੂੰ ਜੇ ਅਤੇ ਜ਼ੈਂਡੈਕਸ ਦਾ ਐਪ ਤਾਂ ਤੁਹਾਨੂੰ ਡਾਊਨਲੋਡ ਕਰਨੀ ਬਹੁਤ ਹੀ ਜ਼ਰੂਰੀ ਹੈ ਇੱਥੇ ਤੀਜਾ ਇੰਟਰਨੈਟ ਚੱਲਣਾ ਇੱਥੇ ਬਹੁਤ ਜ਼ਰੂਰੀ ਹੈ ਇਹ ਤੋਂ ਬਿਨਾਂ ਕੁਛ ਵੀ ਨਹੀਂ ਬਣਦਾ ਹੈਗਾ 456 ਸੋ ਅਸੀਂ ਆ ਗਏ ਇੱਥੇ ਹੁਣ ਬ੍ਰੇਕਫਾਸਟ ਕਰਨ ਪੀਟਰਸਬਰਗ 'ਚ ਦੇਖੋ ਇੱਥੇ ਕੀ ਮਿਲਦਾ ਇੱਥੇ ਹੈ ਕੁਛ ਅਲੱਗ ਖਾਣ ਨੂੰ ਹੈ ਹੈਗੇ ਬੋਇਲਡ ਅੰਡੇ ਵੀ ਚਿਕਨ ਅਲੈਗਜ਼ੈਂਡਰ ਕਾਲਮ ਪੀਟਰਸਬਰਗ
जिन्हों आप पैलेस स्क्वेयर भी कह दें वधिया टूरिस्ट अट्रैक्शन है उत्थे ते बहुत फेमस जगह पुराना म्यूजियम है कोई ते बाकी देखते हैं जाके थोनू दिखाने सॉरी देखते नहीं थोनू दिखाने जाके। तो साड़ी टैक्सी आ चुकी है असी रवाना हो जा रहे हैं मूहरे मैं बैठूंगा पहुंच चुके हैं अपनी साइट पे अपनी लोकेशन पे पहुंच चुके हैं ते थानू व्यू दिखाना पैसे मांगती है पैसे नहीं देने आपा कुछ कह रही है इट्स नॉट फॉर फ्री इट्स हाँ इट्स नो इट्स नॉट फॉर फ्री इट्स पैसे मांगते बस कहते फोटो खिचाने दे मेरे वाला देखो भी ना देखने दे भी पैसे ने इतने बनी हुई सी कुड़ी सी राणी सी थले बिच जी देख रहा बिच जी देख रहा सो दिस इज द व्यू कुड़ी है अंदर Джокер ферда юре джокер. Взрослый, ну, не взрослый это, а студент. Это Петербург. ਕੱਢ ਗਿਆ ਤੁਰਨ ਸਾਡੇ ਲੰਘਣ ਵਾਸਤੇ ਆਪਣਾ ਇੰਡੀਆ ਹੁੰਦਾ ਹੁਣ ਉੱਤੇ ਚਾੜ ਦਿੰਦੇ ਸਾਡੀ ਲਾਈਟ ਹੋ ਗਈ ਅਸੀਂ ਆ ਗਏ ਹੁਣ ਇੱਥੇ ਬੋਟ ਦੇਖਣ ਨਹੀਂ ਸੌਰੀ ਵਿੱਚ ਬੈਠਣ ਅਸੀਂ ਉਰੇ ਝੂਟੇ ਲੈਣੇ ਆ ਸੋ ਥਿਸ ਇਜ਼ ਦਾ ਰਿਵਰ ਇਨ ਪੀਟਰਸਬਰਗ ਕਿੰਨੇ ਦੀ ਟਿਕਟ ਹੋਰੇ 1200 ਇਹ ਆਲਾ ਹੋਣਾ ਇਹ ਨਹੀਂ ਹੈਗਾ ਮੈਂ ਚੱਲਣਾ ਕਿ 12 ਵਜੇ ਆਊਗਾ 12 बजे चलना भाजी 2 घंटे लाऊगा शुरू 12 बजे शुरू होगा सो असी इहदे विच बैठण लगे हुण फेरी च फेरी वाले खन्ना लुधियाणे वाले लुधियाणे वाले बह जाओ आ बादल वाला ना भाई बादल वाला जहाज है पानी च नहीं बादल वाली बस है पानी च चलती है जिहड़ी आ गए उरे आई थिंक फेरी स्टेशन कहिंदे आ इहनूं इस तों बाद असीं फेरी दे विच बैठ के पानी च सैर करांगे जहाज आ गया अपना जहाज हाँ फोन नहीं छड़दा फोन कढ़ना ही नहीं इत्थे पारी जे किते गिर जी सलासे आपां आ गए असीं फेरी दे अंदर ਕਹਿੰਦੇ ਕਿੱਥੇ ਆ ਗਏ ਸੋ ਅਸੀਂ ਇੱਥੇ ਬੈਠ ਚੁੱਕੇ ਆ ਫੈਰੀ ਦੇ ਉੱਪਰ ਟਾਪ ਤੇ ਬਹੁਤ ਵਧੀਆ ਵਿਊ ਹੈ ਇੱਥੇ ਦਾ ਦਿਖਾ ਦਿੰਨਾ ਮੈਂ बड़ा वधिया एक्सपीरियंस है जी फेरी दा ते व्यू तुसी देख लिया होना बहुत वधिया एक्सपीरियंस गुड एक्सपीरियंस फाइनली इत्थे धुप निकल चुकी है इन्नी ठंड लग रही है और शिप दे विच हाथ ठर गए मेरे हाथ ते इन्ना शुक्र मैं कैप कूप लेके आया सारा कुछ जैकेट जुकेट लेके आया ਯਾਨੀ ਕਿ ਹੱਥ ਠਰ ਗਏ ਇੱਥੇ ਹੱਥ ਤੇ ਬੜਾ ਵਧੀਆ ਵਿਊ ਹੈ ਇੱਥੇ ਦਾ ਤੇ ਯਾਨੀ ਕਿ ਪੀਟਰਸਬਰਗ ਬਹੁਤ ਹੀ ਖੂਬਸੂਰਤ ਸ਼ਹਿਰ ਆ ਦੂਜੀ ਗੱਲ ਗ੍ਰੀਨਰੀ ਬਹੁਤ ਹੈ ਇੱਥੇ ਇਹਨਾਂ ਨੇ ਹਰ ਚੀਜ਼ ਸੰਭਾਲ ਕੇ ਰੱਖੀ ਹੋਈ ਆ ਹਰ ਚੀਜ਼ ਨੇਚਰ ਵੀ ਕੁੱਤੇ ਬਿੱਲੀਆਂ ਕਾਰਾਂ ਸਾਰਾ ਕੁਝ ਸੰਭਾਲ ਕੇ ਰੱਖਿਆ ਇਹਨਾਂ ਨੇ ਪੂਰੀ ਸਾਫ਼ ਸਫਾਈ ਹੈ ਸਭ ਕੁਝ ਹੈ ਯਾਨੀ ਕਿ ਮੇਰੇ ਹਿਸਾਬ ਨਾਲ ਬਹੁਤ ਹੀ ਵਧੀਆ ਜਿਹੜੇ ਲੋਕੀ ਪਲਾਨ ਕਰਦੇ ਨੇ ਘੁੰਮਣ ਘੁੰਮਣ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਵਾਰ ਰਸ਼ੀਆ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਇੱਕ ਤਾਂ ਕਹਿੰਦੇ ਆਪਣੀ ਵਰਲਡ ਦੀ ਸਭ ਤੋਂ ਵੱਡੀ ਲੈਂਡ ਹੈ ਇਹ ਰਸ਼ੀਆ ਸਭ ਤੋਂ ਵੱਡੀ ਮਤਲਬ ਕਿ ਏਰੀਆ ਇਹਨਾਂ ਦਾ ਬਹੁਤ ਵੱਡਾ ਬਟ ਪਾਪੂਲੇਸ਼ਨ ਇਹਨਾਂ ਦੀ ਹੈਗੀ ਆਈ ਥਿੰਕ 35-36 ਕਰੋੜ ਆ ਮੈਨੂੰ ਲੱਗਦਾ ਯੂਪੀ ਦੇ ਵਿੱਚ ਵੀ ਆਪਣੇ ਜਿੰਨੀ ਰਸ਼ੀਆ ਦੀ ਪਾਪੂਲੇਸ਼ਨ ਆ ਉਹ ਤੋਂ ਵੱਧ ਕਿਤੇ ਆਪਣੇ ਇੰਡੀਆ ਦੇ ਵਿੱਚ ਯੂਪੀ ਦੀ ਪਾਪੂਲੇਸ਼ਨ ਆ ਪਰ ਫਿਰ ਵੀ ਇੱਥੇ ਠੀਕ ਹੈ ਲੋਕਾਂ ਦਾ ਇਦਾਂ ਲੱਗਦਾ ਜਿੱਦਾਂ ਵੀ ਸਜਰਤੀ ਹੁੰਦੀ ਆ ਵੀ ਜਾਣਾ ਜ਼ੋਂਬੀਜ਼ ਵਰਗੇ ਜਿਹੜੇ ਲੋਕ ਕੋਈ ਬਾਲੀ ਗੱਲਬਾਤ ਲੋਕਾਂ ਦਾ ਨਹੀਂ ਮੈਨੂੰ ਪਤਾ ਪਰ ਲੋਕ ਸੰਭਾਲ ਕੇ ਰੱਖ ਲੋਕ
ਲੋਕਾਂ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਇੱਥੇ ਦਾ ਸਿਸਟਮ, ਸਰਕਾਰ ਨੇ ਪੁਤਿਨ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਇੱਥੇ ਦਾ ਸਿਸਟਮ, ਵਧੀਆ ਟੂਰਿਸਟ ਪਲੇਸ ਆ ਜਿਹੜੀ ਹੈ। ਥੈਂਕ ਯੂ। ਅਸੀਂ ਹੁਣ ਬੈਠਣ ਲੱਗੇ ਹਾਂ ਥੱਲੇ, ਕਿਉਂਕਿ ਉੱਪਰ ਤਾਂ ਠਰ ਗਈ, ਅਸੀਂ ਠੰਡੇ ਹੋਣ ਲੱਗਦੀ ਉੱਪਰ, ਥੱਲੇ ਚੱਲੇ ਹਾਂ ਅਸੀਂ ਹੁਣ। ਅੰਦਰ ਜਾ ਰਿਹਾ ਰਾਸਤਾ ਕਿੱਧਰ ਹੈ? ਤੁਸੀਂ ਮੇਰੇ ਚਿਹਰੇ ਤੇ ਧੁੱਪ ਦੇਖ ਸਕਦੇ ਹੋ, 5 ਦਿਨ ਬਾਅਦ ਮੈਨੂੰ ਧੁੱਪ ਨਸੀਬ ਹੋਈ ਹੈ, ਸੂਰਜ ਦੇਖਿਆ ਇੱਥੇ ਪਹਿਲੀ ਵਾਰ, ਤੇ ਬੜੀ ਖੁਸ਼ੀ ਹੋਈ, ਇੰਡੀਆ ਦੀ ਯਾਦ ਆ ਗਈ ਸੂਰਜ ਦੇਖ ਕੇ, ਯਾਨੀ ਕਿ ਗਰਮੀ ਵਾਲਾ ਕਨਸੈਪਟ ਨਹੀਂ ਹੈਗਾ ਇੱਥੇ, ਠੰਡੇ ਆ। ਆ ਗਿਆ, ਰੁਕ ਜਾਓ। ਸੋ ਆ ਕਰੂਜ਼ ਖੜਾ ਇੱਥੇ ਇੱਕ, ਕਿੱਥੇ ਗਿਆ ਦੇਖੀ ਲਿਆ, ਵੇਰ ਇਜ਼ ਕਰੂਜ਼ ਮੈਨ? ਸਾਡਾ ਜਿਹੜਾ ਫੈਰੀ ਸ਼ਿਪ ਦਾ ਐਕਸਪੀਰੀਅੰਸ ਰਿਹਾ ਬਹੁਤ ਵਧੀਆ ਰਿਹਾ, ਵਧੀਆ ਫਨ ਆ, ਵਧੀਆ ਕੁਦਰਤ ਆ, ਵਧੀਆ ਨੇਚਰ ਆ, ਬਹੁਤ ਵਧੀਆ, ਯੂ ਕਾਂਟ ਇਮੇਜਿਨ। ਆ ਸਾਹਮਣੇ ਦੇਖੋ ਪਾਈਰੇਟਸ ਆਫ ਕੈਰੀਬੀਅਨ ਵਰਗੀ ਸ਼ਿਪ ਆ, ਪਤਾ ਨਹੀਂ ਕੀ ਆ ਬਟ ਮੈਨੂੰ ਫੀਲ ਆਈ ਉਦਾਂ ਦੀ, ਵੀ ਆਹ ਮੈਨੂੰ ਦੱਸਣਾ ਚਾਹੀਦਾ ਤੁਹਾਨੂੰ, ਮੈਨੂੰ ਹੁਣ ਐਂ ਲੱਗ ਰਿਹਾ ਵੀ ਇੱਥੇ ਹਮਲਾ ਹੋਊਗਾ ਸਾਡੇ ਤੇ। ਯਾਰ ਇੱਕ ਤਾਂ ਜਿਹੜੀ ਆ ਮੈਡਮ ਬੋਲੀ ਜਾ ਰਹੀ ਆ ਰੈਗੂਲਰ, ਸਾਨੂੰ 2 ਘੰਟੇ ਹੋ ਗਏ ਇੱਥੇ ਫੈਰੀ ਤੇ ਬੈਠੇ ਨੂੰ, 2 ਘੰਟੇ ਦੀ ਲਗਾਤਾਰ ਬੋਲੀ ਜਾ ਰਹੀ ਹੈ ਬਟ ਮੈਨੂੰ ਸਮਝ ਕੁਛ ਨਹੀਂ ਆ ਰਿਹਾ, ਕਿਸੇ ਨੂੰ ਕੁਛ ਸਮਝ ਨਹੀਂ ਆ ਰਿਹਾ, ਮੇਰਾ ਵਲੌਗ ਖਰਾਬ ਕਰ ਰਹੀ ਹੈ, ਮੇਰੇ ਫਰੇਮ ਖਰਾਬ ਕਰ ਰਹੀ ਆ, ਜਿਹੜੇ ਆਹ ਲੋਕ ਬੈਠੇ ਨੇ ਸਾਰਿਆਂ ਨੇ ਮੇਰਾ ਫਰੇਮ ਖਰਾਬ ਕਰਤਾ, ਤੇ ਸਾਡੀ ਹੁਣ ਜਿਹੜੀ ਰਾਈਡ ਹੈ ਉਹ ਖਤਮ ਹੋਣ ਵਾਲੀ ਹੈ, ਤੇ ਦੇਖੋ ਬਾਕੀ ਕੀ ਬਣਦਾ, ਮੈਨੂੰ ਬੁਲਾ ਰਹੇ ਆ ਸਾਰੇ। ਓਕੇ ਬਾਏ। ਸੋ ਸਾਨੂੰ ਇੱਥੇ ਇਹ ਉਤਾਰਨ ਲੱਗੇ ਨੇ, ਸਾਡਾ ਸਟੇਸ਼ਨ ਆ ਗਿਆ, ਸਾਨੂੰ ਇੱਥੇ ਉਤਾਰਨ ਲੱਗੇ ਨੇ, ਅਸੀਂ ਇੱਥੋਂ ਉਤਰਨ ਲੱਗੇ ਹਾਂ, ਅਤੇ ਇਸ ਤੋਂ ਬਾਅਦ ਅਸੀਂ ਪੀਟਰਸਬਰਗ ਦੀਆਂ ਗਲੀਆਂ 'ਚ ਰੋਲਾਂਗੇ। ਆਪਾਂ ਉਤਰਨਾ ਹੀ ਨਹੀਂ, ਅਸੀਂ ਉਤਰਨਾ ਹੀ ਨਹੀਂ, ਸਾਨੂੰ ਅੱਗੇ ਲੈ ਕੇ ਜਾਓ, ਅਸੀਂ ਨਹੀਂ ਉਤਰਦੇ। ਇੱਕ ਗੇੜਾ ਹੋਰ ਕਢਾਓ ਸਾਡਾ, 2 ਘੰਟੇ ਹੋ ਗਏ ਖੱਜਲ ਅਖਬਾਰ ਹੁੰਦੇ ਨੂੰ, ਇੱਕ ਗੇੜਾ ਹੋਰ ਕਢਾ ਦਿਓ ਭਾਜੀ। ਆਪਾਂ ਉਤਰਨਾ ਨਹੀਂ, ਉਤਰਨਾ ਸਾਨੂੰ ਉਤਾਰਨ ਲੱਗੇ ਨੇ ਇੱਥੇ, ਇਹ 2 ਘੰਟੇ ਦੀ ਰਾਈਡ ਸੀਗੀ ਸਾਡੀ, ਜਿੱਥੋਂ ਅਸੀਂ ਚੜ੍ਹੇ ਸੀਗੇ ਉੱਥੇ ਹੀ ਸਾਨੂੰ ਉਤਾਰਨ ਲੱਗੇ ਨੇ, ਯਾਨੀ ਕਿ ਕੀ ਨਾਮ ਸੀਗਾ ਮੈਂ ਭੁੱਲ ਗਿਆ, ਸੋਰੀ। ਤੋ ਮਿਲਦੇ ਹਾਂ ਅਗਲੇ ਸ਼ੋਟ 'ਚ। ਇਹਨਾਂ ਨੂੰ ਆਏ ਕਹਿ ਰਹੇ ਹਾਂ ਵੀ ਸਾਨੂੰ ਸਮੁੰਦਰੀ ਸਮੁੰਦਰੀ ਲੈ ਜਾਓ, ਸਮਰਾਲੇ ਤੱਕ, ਖੰਨੇ ਤੱਕ ਲੈ ਜਾਓ ਸਮੁੰਦਰੀ ਸਮੁੰਦਰੀ, ਚਲੋ ਦਿੱਲੀ ਤੱਕ ਲੈ ਜਾਓ, ਬੰਬੇ ਤੱਕ ਲੈ ਜਾਓ, ਉੱਥੋਂ ਟੈਕਸੀ ਕਰਕੇ ਅਸੀਂ ਚਲੇ ਜਾਵਾਂਗੇ ਖੰਨੇ। ਸੋ ਅਸੀਂ ਹੁਣ ਜਿੱਥੋਂ ਅਸੀਂ ਚੜ੍ਹੇ ਸੀਗੇ ਅਸੀਂ ਉੱਥੇ ਉਤਰਨ ਲੱਗੇ ਹਾਂ, 2 ਘੰਟੇ ਦੀ ਰਾਈਡ ਸੀਗੀ ਅਤੇ ਅਸੀਂ ਹੁਣ ਇੱਥੇ ਉਤਰਨ ਲੱਗੇ ਹਾਂ, ਬਾਕੀ ਪਤਾ ਨਹੀਂ ਮੈਂ ਕੀ ਬੋਲਾਂ ਕੀ ਨਹੀਂ ਬੋਲਾਂ। ਮੈਂ ਕਾਫੀ ਕੁਛ ਸਿਨੇਮੈਟਿਕ ਸ਼ਾਟਸ ਲੈ ਲਏ, ਕਾਫੀ ਕੁਛ ਕੈਪਚਰ ਕਰ ਲਿਆ, ਮੇਰੇ ਫੋਨ ਦੀ ਬੈਟਰੀ ਲੋਅ ਹੋਣੇ ਵਾਲੀ ਹੈ, ਇਸ ਕਰਕੇ ਬਾਏ ਬਾਏ।